फ्रेडिक्टन शूटिंग की जांच हुण RCMP दे वल्लों कीती जा रही है ते फ्रेडिक्टन पुलिस RCMP नूं इस मामले दे विच असिस्ट भी करेगी। शीटर मैथ्यू रेमंड नूं अदालत दे विच पेश किया जाएगा। 27 अगस्त नूं उसनूं अदालत विच पेश किया जाना है। हालांकि इस घटना की जांच पुलिस दे वल्लों कीती जा रही है। तहकीकात पूरी गहीनता दे नाल कीती जा रही है, पर कैनेडा दे विच कानूनी तौर ते गन रखण दे की कुछ नियम ने, रूल्स ने, रेगूलेशनस की ने, आओ पाने एक नज़र। स्टैटिस्टिक्स कैनेडा वालों जारी की गई रिपोर्ट अनुसार पिछले 3 सालों तो लगातार कैनेडा दे विच क्राइम वधदा नजर आ रहा है। 2017 दे विच क्राइम रेट विच 1% वाधा दर्ज किया गया। ब्रिटिश कोलंबिया ਅਤੇ क्यूबेक ਦੇ ਅੰਕੜਿਆਂ ਨੂੰ ਧਿਆਨ 'ਚ ਰੱਖਦਿਆਂ ਮਰਡਰ ਰੇਟ ਵਿੱਚ 7% ਵਾਧਾ ਹੋਇਆ ਹੈ ਅਤੇ ਗਨਸ ਨਾਲ ਹੋ ਰਹੇ ਕ੍ਰਾਈਮਸ ਵਿੱਚ ਵੀ 7% ਵਾਧਾ ਹੋਇਆ ਹੈ। ਗੱਲ ਕਰੀਏ ਖਾਸ ਕਰਕੇ ਟੋਰਾਂਟੋ ਦੀ ਤੇ ਸ਼ਹਿਰ ਦੇ ਵਿੱਚ ਗਨ ਵਾਇਲੈਂਸ ਰਾਹੀਂ ਹੋਈਆਂ ਮੌਤਾਂ ਦੀ ਪਰਸੈਂਟੇਜ 53% ਹੋ ਗਈ ਹੈ ਅਤੇ ਹੁਣ ਤੱਕ 26 ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਦੇ ਨਾਲ ਹੀ ਸ਼ੂਟਿੰਗ ਕੇਸਿਸ ਦੇ ਵਿੱਚ 13% ਦਾ ਵਾਧਾ ਦਰਜ ਕੀਤਾ ਗਿਆ ਹੈ। ਜੇ ਗੱਲ ਕਰੀਏ ਕੈਨੇਡਾ ਦੇ ਵਿੱਚ ਗਨ ਓਨਰਸ ਲਈ ਰੱਖੇ ਨਿਯਮਾਂ ਦੀ ਤੇ ਕਾਨੂੰਨ ਅਨੁਸਾਰ ਗਨ ਓਨਰ ਦੇ ਕੋਲ ਲਾਇਸੈਂਸ ਹੋਣਾ ਬੇहद ਜ਼ਰੂਰੀ ਹੈ। ਇਸ ਤੋਂ ਇਲਾਵਾ ਗਨ ਓਨਰ ਨੂੰ ਬੈਕਗ੍ਰਾਉਂਡ ਚੈੱਕ ਅਤੇ ਫਾਇਰਆਰਮ ਸੇਫਟੀ ਟੈਸਟ ਵੀ ਪਾਸ ਕਰਨਾ ਜ਼ਰੂਰੀ ਹੈ। बैकग्राउंड चैक ਦੇ ਵਿੱਚ ਐਪਲੀਕੈਂਟ ਦੇ ਪਿਛਲੇ 5 ਸਾਲਾਂ ਦਾ ਰਿਕਾਰਡ ਚੈੱਕ ਕੀਤਾ ਜਾਂਦਾ ਹੈ, ਜਿਸ ਵਿੱਚ ਕਿਸੇ ਵੀ ਤਰ੍ਹਾਂ ਦੀ ਕ੍ਰਿਮੀਨਲ ਕਨਵਿਕਸ਼ਨਸ, ਮੈਂਟਲ ਇਲਨੈਸ ਐਸੋਸੀਏਟਡ ਵਿਦ ਵਾਇਲੈਂਸ ਜਾਂ ਫਿਰ ਹਿਸਟਰੀ ਆਫ ਵਾਇਲੈਂਸ ਐਂਡ ਥ੍ਰੈਟਸ ਬਾਰੇ ਜਾਂਚ ਪੜਤਾਲ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹੈਂਡਗਨਸ ਅਤੇ ਬਾਕੀ ਰਿਸਟ੍ਰਿਕਟਡ ਫਾਇਰਆਰਮਸ ਲਈ ਐਡੀਸ਼ਨਲ ਕੋਰਸਿਸ ਪਾਸ ਕਰਨਾ ਜ਼ਰੂਰੀ ਨੇ। ਗਨਸ ਲੌਕਰ ਵਿੱਚ ਰਹਿਣੀ ਜ਼ਰੂਰੀ ਹੈ ਅਤੇ ਇਸ ਨੂੰ ਸਿਰਫ ਪਰਮਿਟ ਦੇ ਨਾਲ ਹੀ ਕੈਰੀ ਕੀਤਾ ਜਾ ਸਕਦਾ ਹੈ। ਤੇ ਇਸ ਦੇ ਨਾਲ ਹੀ ਕੈਨੇਡਾ ਦੇ ਵਿੱਚ ਲਗਾਤਾਰ ਵਧ ਰਹੀਆਂ ਗੈਂਗ ਅਤੇ ਗਨ ਵਾਇਲੈਂਸ ਸੰਬੰਧੀ ਕ੍ਰਿਮੀਨਲ ਲਾਇਰ ਇੰਦਰਦੀਪ ਸਿੰਘ ਪੱਡਾ ਨੇ ਟੋਰਾਂਟੋ ਦੇ ਵਿੱਚ ਮੌਜੂਦ ਸਾਡੀ ਸਹਿਯੋਗੀ ਜਸਲੀਨ ਕਾਲੜਾ ਦੇ ਨਾਲ ਖਾਸ ਤੌਰ ਤੇ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ, ਆਓ ਜਾਣਦੇ ਹਾਂ। ਸਟੈਟਿਸਟਿਕਸ ਕੈਨੇਡਾ ਵੱਲੋਂ ਹਾਲ ਹੀ ਦੇ ਵਿੱਚ ਜਾਰੀ ਕੀਤੀ ਰਿਪੋਰਟ ਅਨੁਸਾਰ ਕੈਨੇਡਾ ਦੇ ਵਿੱਚ ਪਿਛਲੇ 3 ਸਾਲਾਂ ਤੋਂ ਲਗਾਤਾਰ ਕ੍ਰਾਈਮ ਦੇ ਵਿੱਚ ਵਾਧਾ ਦੇਖਿਆ ਗਿਆ ਹੈ। ਦੇਸ਼ ਦੇ ਵਿੱਚ ਵੱਧ ਰਹੀ ਗੈਂਗ ਅਤੇ ਗਨ ਵਾਇਲੈਂਸ ਸੰਬੰਧੀ ਗੱਲਬਾਤ ਕਰਦੇ ਹਾਂ ਕ੍ਰਿਮੀਨਲ ਲਾਇਰ ਇੰਦਰਦੀਪ ਸਿੰਘ ਪੱਡਾ ਦੇ ਨਾਲ। ਸਤਿ ਸ਼੍ਰੀ ਅਕਾਲ, ਪੀਟੀਸ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਫॉर ਹੈਵਿੰਗ ਮੀ ਹੇਅਰ ਔਨ ਦ ਸ਼ੋ ਟੁਨਾਈਟ। ਪਲੇਜ਼ਰ ਫॉर ਅਸ। ਇੰਦਰਦੀਪ ਜੀ, ਤੁਹਾਡੇ ਨਾਲ ਗੱਲ ਕਰਾਂਗੇ ਕੈਨੇਡਾ ਦੇ ਵਿੱਚ ਵੱਧ ਰਹੀ ਗੈਂਗ ਔਰ ਗਨ ਵਾਇਲੈਂਸ ਦੀ। ਰੀਸੈਂਟਲੀ ਵੀ ਹੈਵ ਸੀਨ escalating violence not only in GTA but across Canada, and ਜੇ ਇਸ ਤਰ੍ਹਾਂ ਦੇ ਕੇਸਿਸ ਵੀ ਆਉਂਦੇ ਨੇ ਸਾਹਮਣੇ, ਕਿਸੇ ਨੂੰ ਅਗਰ ਅਰੈਸਟ ਵੀ ਕੀਤਾ ਜਾਂਦਾ ਹੈ ਤੇ ਉਹਨੂੰ ਪ੍ਰੋਬੇਬਲੀ ਨੈਕਸਟ ਡੇ ਔਰ ਵੀ ਕੈਨ ਸੇ ਨੈਕਸਟ ਵੀਕ ਔਰ ਨੈਕਸਟ ਮੰਥ, ਵਿਦਿਨ ਅ ਮੰਥ ਉਸਨੂੰ ਬੇਲ ਮਿਲ ਜਾਂਦੀ ਹੈ। ਜਾਣਨਾ ਚਾਹਾਂਗੇ ਕਿ what are the rules and regulations ਅਗਰ ਕੋਈ ਕ੍ਰਾਈਮ ਕਰਦਾ ਹੈ ਤੇ ਉਹਦਾ ਉਸ ਤੋਂ ਬਾਅਦ ਅਰੈਸਟ ਹੋਣ ਤੋਂ ਬਾਅਦ ਦਾ ਪ੍ਰੋਸੀਜਰ ਕੀ ਹੁੰਦਾ ਹੈ? Okay, so arrest ਹੋਣ ਤੋਂ ਬਾਅਦ ਜਦੋਂ ਬੰਦਾ ਕੋਈ arrest ਹੋ ਜਾਂਦਾ, the next day he has to be brought before the justice of the peace for his bail hearing. This is a constitutional right that is given to the offender. ਸਾਡੇ system ਦੇ ਵਿੱਚ balance ਕਰਦੇ ਆ law and the individual's rights. So as soon as he's arrested, within a reasonable time frame, he has to be brought before the justice of the peace. ਐਂਡ ਉੱਥੇ ਸਰਕਾਰੀ ਵਕੀਲ ਤੁਹਾਨੂੰ ਦੱਸੂਗਾ ਵੀ ਜੇ ਇਹਨੂੰ ਬੇਲ 'ਤੇ ਛੱਡਣਾ ਆ ਜਾਂ ਫਿਰ ਇਹਨੂੰ ਰੱਖਣਾ ਆ ਬੇਲ 'ਤੇ। ਅਤੇ ਯੂਜਲੀ ਦ ਸਟਾਰਟਿੰਗ ਪੋਜੀਸ਼ਨ ਆ ਹੁੰਦੀ ਆ, ਸੁਪਰੀਮ ਕੋਰਟ ਨੇ ਵੀ ਆਹ ਦੱਸਿਆ ਵਾ ਵੀ ਸਟਾਰਟਿੰਗ ਪੋਜੀਸ਼ਨ ਆ ਹੁੰਦੀ ਆ ਵੀ ਪਹਿਲਾਂ ਵੇਖਣਾ ਆ ਵੀ ਹੀ ਕੈਨ ਬੀ ਰਿਲੀਜ਼ਡ ਵਿਦਆਊਟ ਕੰਡੀਸ਼ਨਸ, ਰਾਈਟ। ਜੇ ਨਹੀਂ ਇੱਦਾਂ ਹੋ ਸਕਦਾ ਦੈਨ ਦੀ ਪ੍ਰੋਸੀਕਿਊਸ਼ਨ ਹੈਜ਼ ਟੂ ਜਸਟੀਫਾਈ ਵਾਈ ਹਿਜ਼ ਡਿਟੈਂਸ਼ਨ ਇਜ਼ ਨੈਸੈਸਰੀ, ਰਾਈਟ। ਯੂਜਲੀ 3 ਗਰਾਊਂਡਸ ਹੁੰਦੇ ਆ, ਮੈਨੂੰ ਕਹਿੰਦੇ ਪਹਿਲਾ ਗਰਾਊਂਡ ਯੂਜਲੀ ਹੁੰਦਾ ਆ ਪ੍ਰਾਇਮਰੀ ਗਰਾਊਂਡਸ। ਉਹਦੇ ਵਿੱਚ ਉਹਨਾਂ ਨੇ ਆਹ ਵੇਖਣਾ ਹੁੰਦਾ ਆ ਵੀ ਇਹਨੇ ਕੋਰਟ ਵਿੱਚ ਪੇਸ਼ ਨਹੀਂ ਹੋਣਾ ਜਿਹਨੂੰ ਅਸੀਂ ਛੱਡ ਦਿੱਤਾ, ਹੀ ਇਜ਼ ਅ ਫਲਾਈਟ ਰਿਸਕ, ਹੈ ਨਾ। ਸੈਕਿੰਡ ਗਰਾਊਂਡ ਆ ਹੁੰਦਾ ਆ ਵੀ ਜੇ ਇਹਨੂੰ ਅਸੀਂ ਛੱਡ ਦਿੱਤਾ ਹੀ ਇਜ਼ ਗੋਨਾ ਰੀਅਫੈਂਡ, ਇਹਦੀ ਹਿਸਟਰੀ ਇੱਦਾਂ ਦੀ ਆ ਵੀ ਇਹਨੇ ਰੀਅਫੈਂਡ ਕਰ ਦੇਣਾ ਆ। ਅਤੇ ਜੇ ਇਹਨੂੰ ਅਸੀਂ ਛੱਡ ਦਿੱਤਾ ਹੀ ਇਜ਼ ਗੋਨਾ ਕਮਿਊਨੀਕੇਟ ਵਿਦ ਦ ਵਿਟਨੈਸਿਸ, ਹੀ ਇਜ਼ ਗੋਨਾ ਕਮਿਊਨੀਕੇਟ ਵਿਦ ਦ ਵਿਕਟਮ, ਸੋ ਦੇ ਹੈਵ ਟੂ ਪ੍ਰੀਜ਼ਰਵ ਦ ਵਿਕਟਮ ਰਾਈਟਸ ਐਜ਼ ਵੈਲ। And then the last ground is usually the gravity of the offence. ਪਹਿਲਾਂ offence ਵੇਖਦੇ ਆ, is it in the interest of justice to release him because it's a minor offence? So they look at the gravity of the offence as well. So taking all of this into consideration, all of these things into consideration, the prosecution decides why the detention is necessary. But recently ਇੱਥੇ ਇੱਕ Supreme Court ਦੀ decision ਆਈ ਆ, ਉਹਦੇ ਵਿੱਚ ਉਹਨਾਂ ਨੇ ਆਹ ਲਿਖਿਆ ਵਾ ਵੀ usually the
person must be released on the least onerous conditions. Like, that's the starting position. As the case develops, then you move up the ladder to see what conditions should be imposed on him and whether we need a surety or not. ਜੀ ਜੇ ਅਸੀਂ ਕੁਝ ਹੀ ਕੇਸਿਸ ਦਾ ਐਗਜ਼ਾਮਪਲ ਲੈ ਲੈਂਦੇ ਜੋ ਹੁਣੇ ਰੀਸੈਂਟਲੀ ਖਾਸ ਕਰਕੇ ਬ੍ਰੈਂਪਟਨ ਦੇ ਵਿੱਚ ਹੋਏ ਨੇ Yes. ਜਦੋਂ ਵੀ ਕ੍ਰਾਈਮ ਕੇਸਿਸ ਸਾਹਮਣੇ ਆਏ ਨੇ ਕੁਝ ਵਿਅਕਤੀਆਂ ਦੇ ਉੱਤੇ ਫਰਸਟ ਡਿਗਰੀ ਮਰਡਰ ਦੇ ਚਾਰजेस ਵੀ ਲੱਗੇ ਨੇ those are pretty big charges but again ਉਹਨਾਂ ਨੂੰ ਬੇਲ ਦੇ ਉੱਤੇ ਰਿਹਾ ਕਰ ਦਿੱਤਾ ਗਿਆ ਹੈ ਸੋ ਡੈਫੀਨਿਟਲੀ ਕੁਝ ਕੰਡੀਸ਼ਨਸ ਹੁੰਦੀਆਂ ਹੋਣਗੀਆਂ ਜਾਂ ਕੁਝ ਸ਼ੋਰਿਟੀ ਵੀ ਹੁੰਦੀ ਹੋਏਗੀ ਕਿ ਇਹਨਾਂ ਨੂੰ ਕਿਸ ਬੇਸਿਸ ਦੇ ਉੱਤੇ ਰਿਲੀਜ਼ ਕੀਤਾ ਜਾ ਰਿਹਾ ਹੈ ਜੇ ਅਸੀਂ ਸ਼ੋਰਿਟੀ ਦੀ ਗੱਲ ਕਰੀਏ ਖਾਸ ਕਰਕੇ ਤੇ is it someone from the court or someone from the police department? Yes, usually a surety ਜੇ ਤੁਸੀਂ Ministry of Attorney General ਤੇ website ਤੇ ਜਾਓ ਉੱਥੇ ਲਿਖਿਆ ਹੋਇਆ ਵੀ ਕੌਣ surety ਬਣ ਸਕਦਾ ਹੈ. Usually it's someone that's known to the offender, right? So it could be a family member, it could be a mother, brother, could be a friend, could be a colleague or an employer, it could be any one of these people. The main thing that surety has to do is make sure that the surety ensures that the offender follows his conditions and brings him to court and doesn't violate any of his conditions and he comes to court on time. ਔਰ ਜੇ ਅਸੀਂ ਕੰਡੀਸ਼ਨਸ ਦੀ ਗੱਲ ਕਰੀਏ ਤੇ ਜਦ ਕਿਸੇ ਨੂੰ ਬੇਲ ਦੇ ਉੱਤੇ ਰਿਲੀਜ਼ ਕੀਤਾ ਜਾਂਦਾ ਤੇ ਕੀ ਕੰਡੀਸ਼ਨਸ ਉਹਦੇ ਤੇ ਲਗਾਈਆਂ ਜਾਂਦੀਆਂ ਨੇ ਔਰ ਨਾਲ ਹੀ ਦੇਖਿਆ ਜਾਏ ਤੇ ਇੱਕ ਜਿਹੜਾ ਕ੍ਰਾਈਮ ਕੇਸ ਹੁੰਦਾ ਹੈ ਉਹ ਕਿੰਨੇ ਟਾਈਮ ਤੱਕ ਖਤਮ ਹੋ ਜਾਂਦਾ ਹੈ? ਓਕੇ, ਇਹਦੇ ਵਿੱਚ ਤੁਸੀਂ ਮੈਨੂੰ 2 ਸਵਾਲ ਪੁੱਛਿਆ ਮੈਂ ਉਹਨਾਂ ਨੂੰ ਪਹਿਲਾਂ ਮੈਂ ਤੁਹਾਡਾ ਫਰਸਟ ਆਨਸਰ ਦਿੰਦਾ ਆ ਜਿਹੜੇ ਕੰਡੀਸ਼ਨਸ ਯੂਜਲੀ ਹੁੰਦੇ ਆ ਉਹ ਕੇਸ ਸਪੈਸੀਫਿਕ ਹੁੰਦੇ ਆ ਕਦੀ ਇੱਕ ਤਾਂ ਕੰਡੀਸ਼ਨ ਆ ਹੁੰਦਾ ਆ ਵੀ ਤਾਂ ਤੁਸੀਂ ਕੋਈ ਵੈਪਨ ਨਹੀਂ ਪੋਸੈਸ ਕਰ ਸਕਦੇ ਦੂਸਰੀ ਕੰਡੀਸ਼ਨ ਆ ਵੀ ਤੁਸੀਂ ਵਿਕਟਮ ਦੇ ਨਾਲ ਜਾਂ ਵਿਟਨੈਸਿਸ ਨਾਲ ਤੁਸੀਂ ਗੱਲ ਨਹੀਂ ਕਰ ਸਕਦੇ ਅਤੇ ਜਿੱਥੇ ਉਹ ਰਹਿੰਦਾ ਹੈ ਉਹ ਜਿੱਥੇ ਉਹ ਕੰਮ 'ਤੇ ਜਾਂਦੇ ਆ ਉੱਥੇ ਤੁਸੀਂ ਜਾ ਵੀ ਨਹੀਂ ਸਕਦੇ ਉੱਥੇ ਅਤੇ ਅਦਰ ਕੰਡੀਸ਼ਨਸ ਦੇ ਜੇ ਲੱਗਦਾ ਆ ਵੀ ਇਹਦੇ ਕੋਲ ਕੋਈ ਐਲਕੋਹਲ ਪ੍ਰੋਬਲਮ ਆ ਜਾਂ ਇਹਨਾਂ ਨੂੰ ਕੋਈ ਕਾਉਂਸਲਿੰਗ ਚਾਹੀਦੀ ਹੈ ਡਰੱਗ ਕਾਉਂਸਲਿੰਗ ਉਹਦੇ ਵਿੱਚ ਇਹੋ ਜਿਹੀ ਵੀ ਕੰਡੀਸ਼ਨ ਜੱਜ ਕੋਲ ਪਾਵਰ ਹੁੰਦੀ ਆ ਵੀ ਤੁਸੀਂ ਇੱਦਾਂ ਕਰ ਸਕਦੇ ਆ ਵੀ ਸ਼ੋਰਟੀ ਇਹਨਾਂ ਨੂੰ ਡਰੱਗ ਕਾਉਂਸਲਿੰਗ ਵਾਸਤੇ ਲੈ ਕੇ ਜਾਵੇ ਜਾਂ ਕੋਈ ਐਲਕੋਹਲ ਕਾਉਂਸਲਿੰਗ ਵਾਸਤੇ ਇਹਨਾਂ ਨੂੰ ਵੀ ਲੈ ਕੇ ਜਾਵੇ ਅਤੇ ਜਿਹੜਾ ਦੂਸਰਾ ਸਵਾਲ ਤੁਸੀਂ ਪੁੱਛਿਆ ਵਾ ਯੂਜਲੀ ਸਰਕਾਰੀ ਵਕੀਲ ਕੋਲ 2 ਰਾਊਟਸ ਹੁੰਦੇ ਆ ਜਦੋਂ ਉਹਨਾਂ ਕੋਲ ਕੇਸ ਹੁੰਦਾ ਉਹਨਾਂ ਕੋਲ 2 ਰਾਊਟਸ ਹੁੰਦੇ ਆ ਜਿੱਦਾਂ ਉਹਨਾਂ ਨੇ ਮਾਮਲਾ ਹੈਂਡਲ ਕਰਨਾ ਹੋਵੇ ਇੱਕ ਤਾਂ ਹੁੰਦੀ ਆ ਸਮਰੀ ਵੇ ਇੱਕ ਤਾਂ ਹੁੰਦੀ ਆ ਇੰਡਾਈਟੇਬਲ ਹੁੰਦਾ ਆ ਵੀ ਸਰਕਾਰੀ ਵਕੀਲ ਇਹ ਅਫੈਂਸ ਨੂੰ ਜ਼ਿਆਦਾ ਸੀਵੀਅਰ ਟਰੀਟ ਕਰਨ ਲਈ ਆ ਅਤੇ summary infractions they can usually take around approximately 7 months maybe. Indictable offenses they can probably take a little bit longer because they have a lot more steps involved. Kadi disclosure ਵੀ ਨਹੀਂ ਪੂਰੀ ਮਿਲਦੀ so you have to request disclosure ਹੁੰਦੀ ਆ ਸਾਰਾ ਸਬੂਤ ਤੁਹਾਡੇ ਖਿਲਾਫ ਹੈ ਨਾ ਔਰ ਕਦੀ ਉਹ ਵੀ ਟਾਈਮ ਲੱਗ ਜਾਂਦਾ ਦੇਣ ਨੂੰ ਅਤੇ ਅਪਰੋਕਸੀਮੇਟਲੀ ਆਮ ਗੋਇੰ ਟੂ ਸੇ 10 to 11 months ਮਾਮਲਾ ਹੋਣਾ ਚਾਹੀਦਾ ਕੰਪਲੀਟ ਰੀਸੈਂਟਲੀ ਸੁਪਰੀਮ ਕੋਰਟ ਦੇ ਡਿਸੀਜਨ ਵਿੱਚ ਇਹਨਾਂ ਨੇ ਰਿਲੀਜ਼ ਕੀਤੀ ਹੈ ਇੱਕ ਡਿਸੀਜਨ ਵੀ ਜਿਹੜਾ ਮਾਮਲਾ ਕੋਰਟ ਦੇ ਵਿੱਚ ਹੋਵੇ ਉਹ ਜ਼ਿਆਦਾ ਡਿਲੇ ਨਾ ਹੋਵੇ the accused has a constitutional right to be tried within a reasonable time offender ਦੀ ਰਾਈਟ ਆ ਇੱਕ ਜਿਹੜੀ ਕੈਨੇਡਾ ਨੇ ਇਹਨਾਂ ਨੂੰ ਦਿੱਤੀ ਆ ਇਹ ਹੁੰਦੀ ਆ ਵੀ ਜਿਹੜਾ ਮਾਮਲਾ ਕੋਰਟ ਵਿੱਚ ਆਵੇ ਜ਼ਿਆਦਾ ਡਿਲੇ ਨਾ ਹੋਵੇ ਨਹੀਂ ਤਾਂ ਫਿਰ ਜਿਹੜੇ ਚਾਰਜਸ ਹੈ ਨਾ ਉਹ ਫਿਰ ਯੂਜਲੀ ਸਟੇਡ ਹੋ ਜਾਂਦੇ ਆ ਯੈਸ ਅਤੇ ਯੂਜਲੀ ਦੈਟਸ ਦ ਯੂਜੂਅਲ ਟਾਈਮ ਫਰੇਮ ਇਟ ਯੂਜਲੀ ਟੇਕਸ Thank you so much for joining us. It was a pleasure interviewing you. Thank you. It was a pleasure being here as well. Thank you.